ਜੋੜਨੀ ਆ, ਨਹੀਂ ਚੰਗਾ ਲੱਗਦਾ ਭਰਾਵਾ ਬਲੌਕ ਕਰ ਦੋ, ਇਹ ਫਾਲਤੂ ਟੁੱਚੇ ਟੁੱਟੇ ਵੱਡੇ ਚੱਠੇ ਨਾਲ ਲਿਖ ਕੇ ਭੇਜਿਆ ਕਰੋ। ਇਹ ਵਲੋਗ ਸਿਰਫ ਉਹਨਾਂ ਕੁੱਤੇ ਬਿੱਲੀਆਂ ਵਾਸਤੇ ਹੀ ਜਿਹੜੇ ਫਾਲਤੂ ਬਕਵਾਸ ਕਰਦੇ ਨੇ। ਤੁਸੀਂ ਲੋਕੀ ਪੂਰੇ ਵਲੋਗ ਵਿੱਚ ਤੁਸੀਂ ਹੋਰ ਕੁਛ ਨੀ ਦੇਖਿਆ, ਜਿਹੜੇ ਦੋ ਤਿੰਨ ਜਣੇ ਟੁੱਚੇ ਪੁੱਚੇ ਅੱਗੇ ਫਿਰ ਉਹਦੇ ਥੱਲੇ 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 ਆਂਡੇ, ਹਾਂ ਬਿਲਕੁਲ ਸਹੀ, ਹਾਂ ਬਿਲਕੁਲ ਸਹੀ, ਰੋਟੀ ਵੀ ਪੁੱਛੀ, ਮੁਕੇਸ਼ 5 ਦਿਨ ਸਾਡਾ ਘੁੰਮ ਗਿਆ, ਭੁੱਖਾ ਆਇਆ, ਬਿਲਕੁਲ ਭੁੱਖਾ ਆਇਆ, ਨਾ ਹੀ ਰੋਟੀ ਪੁੱਛੀ ਨਾ ਹੀ ਪਾਣੀ ਪੁੱਛਿਆ, ਤੇ ਅਸੀਂ ਵਿਚਾਰੇ ਕੋਲ ਰੱਜ ਕੇ ਰੋਟੀ ਬਣਵਾਈ, ਰਸਤੇ ਰੱਜ ਕੇ ਕੰਮ ਕਰਵਾਇਆ। ਮੈਂ ਉਹਨੂੰ ਬਹੁਤ ਟੋਰਚਰ ਕਰਨੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰੰਟ ਦੀ ਤਾਰਾਂ ਲਾ ਕੇ ਕਰੰਟ ਲਾਨੀ ਆ। ਯਾਰ ਫਿਰ ਮੁਕੇਸ਼ ਭਾਈ ਏਦਾਂ ਕਰੋ, ਜਿਨ੍ਹਾਂ ਤੁਹਾਡੀ ਜ਼ਿਆਦਾ ਚਿੰਤਾ ਨਾ, ਪਤਾ ਕਰੋ ਤੁਸੀਂ ਜਾਓ ਮਹੀਨਾ ਕੁੰਨਾ ਦੇ ਘਰ, ਉਹ ਕਹਿੰਦੇ ਕਿ ਆਪਾਂ ਆਪਣੇ ਸਰਪੰਚ ਨੂੰ ਬਹੁਤ ਚੰਗੀ ਤਰ੍ਹਾਂ ਰੱਖਦੇ ਆ। ਜਦੋਂ ਅਸੀਂ ਟੇਬਲ ਤੇ ਸਾਰੇ ਬੈਠੇ ਦੇ ਆ, ਇੱਕ ਟੇਬਲ ਤੇ ਜਗ੍ਹਾ ਨਹੀਂ ਆ, ਤੇ ਮੈਂ ਮੁਕੇਸ਼ ਨੂੰ ਕਿਹਾ ਮੁਕੇਸ਼ ਤੂੰ ਇੱਥੇ ਬਹਿ ਜਾ, ਜਦੋਂ ਅਸੀਂ ਰੋਟੀ ਖਾਂਦੇ ਤੈਨੂੰ ਬਾਹਰ ਭੇਜ ਦਿੰਦੇ ਕਿ ਤੂੰ ਜਾ। ਕੁਛ ਦੋ ਤਿੰਨ ਬੰਦਿਆਂ ਵਾਸਤੇ ਜਿਹੜੇ ਹਾਂ ਹਾਂ ਬਿਲਕੁਲ ਸਹੀ। ਬਸ ਇੱਕ ਚੀਜ਼ ਦੀ ਕਮੀ ਹੈ, ਮੈਨੂੰ ਪਹਾੜ ਨੀ ਲੱਭ ਰਿਹਾ ਅੱਜ ਬਾਜੀ। ਜਲਦੀ ਹੈ, ਬਹੁਤ ਜਲਦੀ ਹੈ ਗਾਇਜ਼, ਮਤਲਬ ਇਹ ਵਲੋਗ ਤੋਂ ਬਾਅਦ ਆਪਾਂ ਚੱਲੇ ਆ ਕਿਤੇ, ਮੈਂ ਚੱਲੇ ਆ ਕਿਤੇ, ਸੱਚੀ ਬੋਲਦੇ ਪਿਓ। ਸੋ ਗਾਇਜ਼ ਕਨੈਕਟਿਡ ਰਹੋ, ਜੁੜੇ ਰਹੋ, ਕਿਉਂਕਿ ਹੁਣ ਅੱਜ ਦੇ ਵਲੋਗ ਤੋਂ ਬਾਅਦ ਕੱਲ ਵਾਲੇ ਵਲੋਗ ਦੇ ਵਿੱਚ ਬਹੁਤ ਕੁਝ ਹੋਣ ਲੱਗਾ ਵਾ, ਤੇ ਤੁਸੀਂ ਇਦਾਂ ਕਰੋ, ਸਭ ਤੋਂ ਪਹਿਲਾਂ ਜਿਹੜੇ ਚੈਨਲ ਦੇ ਵੀ ਨਵੇਂ ਆ ਸਬਸਕ੍ਰਾਈਬ ਕਰੋ ਚੈਨਲ ਨੂੰ, ਵੀਡੀਓ ਨੂੰ ਲਾਈਕ ਮੈਂ ਸ਼ੇਅਰ ਕਰੋ, ਤੇ ਬਾਕੀ ਇੱਥੇ ਸੋਨਾ ਖਾ ਰਹੀ ਆ ਆਲੂ ਦਾ ਪਰੌਂਠਾ, ਤੇ ਆਪੇ ਬਣੀ ਹੋਈ ਆ ਭੁੰਡੀ, ਮੰਮੀ ਉੱਥੇ ਗੁਲਾਬ ਦਾ ਫੁੱਲ ਬਣੇ ਪਏ। ਸਾਰਾ ਕੁਝ ਛੱਡ, ਅੱਜ ਸਿਰਫ ਪਹਿਲਾਂ ਮੈਂ ਨਾ ਕਈਆਂ ਨੂੰ ਨਾ ਜਵਾਬ ਦੇਣਾ, ਜਵਾਬ ਵੀ ਮੈਂ ਤੁਹਾਨੂੰ ਪਹਿਲਾਂ ਕਿਹਾ ਨਾ, ਜਿਹੜੇ ਫਾਲਤੂ ਕਮੈਂਟ ਕਰਨੀ ਉਹਨਾਂ ਬਲੌਕ ਕਰਨਾ, ਇੱਕ ਬੰਦੇ ਨੂੰ ਬਲੌਕ ਕਰਤਾ ਮੈਂ। ਅੱਛਾ, ਉਹ ਵੀ ਮੈਂ ਦੱਸਣੀ ਆ, ਇਹਦੇ ਵਿੱਚ ਨਾ ਇਹਨਾਂ ਨੇ ਆਈਡੀ ਨੇਮ ਵੀ, ਯੂਜ਼ਰ ਫਲਾਣਾ ਢਮਕਾਣਾ ਢਮਕਾਣਾ ਸਭ ਕੁਝ, ਪ੍ਰਾਈਵੇਟ ਆਈਡੀਆਂ ਬਣਾਈ ਦੀਆਂ, ਲੇਕਿਨ ਉੱਪਰ ਬੀ ਸ਼ੋ ਹੋਣ ਡਿਆ, ਬੀ ਬੀ ਬੋਲ ਵਾਲਾ। ਸੁਣ ਕਮੈਂਟ ਕਿੰਨਾ ਪਿਆਰਾ ਕੀਤਾ ਮੁਕੇਸ਼ ਜੀ, ਫੋਲੋਵਰ ਲਿਸਟ ਬੜੀ ਤਗੜੀ ਹੈ। ਮੁਕੇਸ਼ ਭਈਆ ਕੋ ਕਿਉਂ ਲੇਕਰ ਆਏ ਹੋ ਆਪ, ਅਗਰ ਉਸਕੋ ਆਪਣੀ ਫੈਮਿਲੀ ਕੇ ਸਾਥ ਬਿਠਾ ਕਰ ਖਾਣਾ ਤੱਕ ਹੀ ਨਹੀਂ ਖਿਲਾ ਖਿਲਾ ਸਕਤੇ, ਠੀਕ ਹੈ। ਅੱਗੇ ਉਸ ਤੋਂ ਥੱਲੇ ਇੱਕ ਉਹਨੂੰ ਰਿਪਲਾਈ ਕਰਨ ਵਾਲਾ, ਰਿਪਲਾਈ ਕਰਨ ਵਾਲਾ ਆ ਗਿਆ, ਵੈਰੀ ਟਰੂ, ਠੀਕ ਹੈ। ਉਸ ਤੋਂ ਥੱਲੇ ਇੱਕ ਹੋਰ ਆ ਗਿਆ, ਬੜੇ ਡਬਲ ਸਟੈਂਡਰਡ ਫੈਮਿਲੀ ਹੈ। ਹਾਂ ਫਿਰ ਅੱਗੇ ਯੈਸ ਹੀ ਇਜ਼ ਆਲਸੋ ਸਿਟਿੰਗ ਅਲੋਨ, ਹਮੇਸ਼ਾ ਮਤਲਬ ਮੁਕੇਸ਼ ਕੱਲਾ ਬੈਂਦਾ। ਉਸ ਤੋਂ ਬਾਅਦ ਹਰ ਵਾਰ ਕਿਸੇ ਬਾਰੇ ਗਲਤ ਨਹੀਂ ਸੋਚਣਾ ਚਾਹੀਦਾ, ਮਤਲਬ ਕਿਸੇ ਨੇ ਅੱਗੇ ਕਮੈਂਟ ਕੀਤਾ ਕਿ ਹਰ ਵਾਰੇ ਤੁਸੀਂ ਹਰ ਕਿਸੇ ਬਾਰੇ ਗਲਤ ਨਹੀਂ ਸੋਚ ਸਕਦੇ, ਉੱਥੇ ਕੀ ਹੋ ਰਿਹਾ ਉਹਨਾਂ ਨੂੰ ਪਤਾ, ਬਿਲਕੁਲ ਠੀਕ ਹੈ। ਉਸ ਤੋਂ ਬਾਅਦ ਇੱਕ ਹੋਰ ਲਿਆ ਕਿ ਇੱਕ ਗੱਲ ਸੁਣੋ ਮੇਰੀ, ਸੋਨੀਆ ਠਾਕੁਰ ਜੀ ਨੂੰ ਬਹੁਤ ਲਾਈਕ ਕਰਦਾ, ਜੇ ਕਿਸੇ ਨੂੰ ਚੰਗਾ ਨਹੀਂ ਹੋ ਲੱਗਦਾ ਤੇ ਮਤਲਬ ਇਹ ਬਹੁਤ ਦੋ ਤਿੰਨ ਸਪੋਰਟ ਵਿੱਚ ਆਏ, ਕਹਿੰਦੇ ਤੁਸੀਂ ਉਹਨੂੰ ਨਾਲ ਲੈ ਕੇ ਰਹੀ ਸਿਰਫ ਰੋਟੀ ਬਣਾਉਣ ਵਾਸਤੇ, ਠੀਕ ਹੈ ਜੀ, ਰੋਟੀ ਵੀ ਆਪਾਂ ਬਣਾਈ ਨਹੀਂ। ਰੋਟੀ ਬਣਾਈ ਨੀ, ਮੈਗੀ ਬਣਾਈ ਹੈ ਬਸ, ਮੁਕੇਸ਼ ਭਾਈ ਦੇ ਨਾਲ ਬਣਾਈ ਹੈ, ਠੀਕ ਹੈ। ਅੰਸ਼ੂ ਨੇ ਆਪਣੇ ਵਲੌਗ ਬਣਾਉਣੇ ਹੁੰਦੇ, ਇਸ ਕਰਕੇ ਪਾਸਤਾ ਪੂਸਤਾ ਬਣਾਇਆ ਮੁਕੇਸ਼ ਨਾਲ, ਹੈਲਪ ਪੂਰੀ ਕਰਨ ਡਿਆ। ਹੁਣ ਮੈਨੂੰ ਇੱਕ ਗੱਲ ਦੱਸੋ, ਜਦੋਂ ਅਸੀਂ ਟੇਬਲ ਤੇ ਸਾਰੇ ਬੈਠੇ ਦੇ ਆ, ਇੱਕ ਟੇਬਲ ਤੇ ਜਗ੍ਹਾ ਨਹੀਂ ਹੈ, ਤੇ ਮੈਂ ਮੁਕੇਸ਼ ਨੂੰ ਕਿਹਾ ਮੁਕੇਸ਼ ਤੂੰ ਇੱਥੇ ਬਹਿ ਜਾ, ਤੈਨੂੰ ਕਿਹਾ ਹੈ ਕਿ ਨਹੀਂ ਕਿਹਾ?
ਜਦੋਂ ਅਸੀਂ ਰੋਟੀ ਖਾਂਦੇ ਤੈਨੂੰ ਬਾਹਰ ਭੇਜ ਦਿੰਦੇ ਸੀ ਕਿ ਤੂੰ ਜਾ ਨਹੀਂ ਉਹ ਲੱਡੂ ਲੱਡੂ ਨੂੰ ਮੈਂ ਫੜ ਕੇ ਉਹ ਮੇਰੇ ਨਾਲ ਹੀ ਬੈਂਦਾ ਨਾ ਮੈਂ ਉਹਨੂੰ ਰੋਟੀ ਖਵਾਉਂਦਾ ਲੱਡੂ ਦੀ ਤਬੀਅਤ ਕਿੰਨੀ ਖਰਾਬ ਸੀ ਤੂੰ ਮੈਨੂੰ ਦੱਸ ਉਲਟੀਆਂ ਮਾਰਦਾ ਬਈ ਬਹੁਤ ਬਿਮਾਰ ਸੀਗਾ ਹੁਣ ਲੱਡੂ ਨੂੰ ਮੈਂ ਲਗਾਤਾਰ ਚੱਕ ਕੇ ਤੁਰ ਸਕਦੀ ਹਾਂ ਮੈਨੂੰ ਤੂੰ ਦੱਸ ਕਿਉਂਕਿ ਮੰਮੀ ਨੂੰ ਆਲਰੇਡੀ ਹਾਰਟ ਦੀ ਥੋੜੀ ਜਿਹੀ ਪ੍ਰੋਬਲਮ ਹੈਗੀ ਸਾਹ ਵਗੈਰਾ ਚੜ ਜਾਂਦਾ ਹੈ ਯਾਦ ਵੀ ਮੈਨੂੰ ਦਵਾਈ ਦਿੰਦੀ ਰਹੀ ਬਿਲਕੁਲ ਉਹ ਦੇਖ ਉਧਰ ਅੱਛਾ ਹੁਣ ਇੱਕ ਗੱਲ ਦਾ ਜਵਾਬ ਦੇ ਮੁਕੇਸ਼ ਤੈਨੂੰ ਪਤਾ ਜਿੱਥੇ ਬਾਰਿਸ਼ ਲੱਗੀ ਤੇ ਲੱਡੂ ਨੂੰ ਪਿਸਤੌਲ ਲੈ ਕੇ ਦਿੱਤੀ ਉੱਥੇ ਨਾ ਲੱਡੂ ਤੇ ਮੁਕੇਸ਼ ਨੂੰ ਬਿਠਾਇਆ ਮੈਂ ਮੁਕੇਸ਼ ਨੂੰ ਨਾ ਹੌਲੀ ਹੌਲੀ ਕੁਝ ਖਵਾਉਣ ਦੀ ਕੋਸ਼ਿਸ਼ ਕਰ ਲੱਡੂ ਨੇ ਰਾਤ ਦਾ ਕੁਝ ਨਹੀਂ ਖਾਧਾ ਦੂਸਰਾ ਦਿਨ ਵੀ ਹੋ ਗਿਆ ਸੀ ਜਿੱਥੇ ਤੂੰ ਫ੍ਰੈਂਚ ਫਰਾਈ ਫਰਾਈ ਖਵਾਉਣ ਡਈ ਇਹਨੂੰ ਮੈਂ ਫੜਾਇਆ ਫ੍ਰੈਂਚ ਫਰਾਈ ਮੈਂ ਕਿਹਾ ਮੁਕੇਸ਼ ਤੂੰ ਖਵਾ ਹੁਣ ਉਹਨੇ ਹੀ ਖਾਧੇ ਬੱਚੇ ਨੇ ਤੇ ਤੂੰ ਵੀ ਆਖਿਆ ਦੀਦੀ ਇੱਕ ਦੋ ਖਾਧਾ ਹੰਦੀ ਖਾਧਾ ਰੋਂਦਾ ਪਿਆ ਹੈ ਉਹਦੇ ਵਿੱਚੋਂ ਮੁਕੇਸ਼ ਨੇ ਕਿਤੇ ਇੱਕ ਪੀਸ ਖਾਧਾ ਹੋਏਗਾ ਕਿਸੇ ਨੇ ਅੱਗੇ ਕਮੈਂਟ ਕੀਤਾ ਕਿ ਮੁਕੇਸ਼ ਨੂੰ ਲੱਡੂ ਦੇ ਝੂਠੇ ਫ੍ਰੈਂਚ ਫਰਾਈ ਖਾਣ ਨੂੰ ਦਿੱਤੇ ਵਿਚਾਰੇ ਰੋਟੀ ਨੂੰ ਤੁਸੀਂ ਪੁੱਛੀ ਮੈਂ ਤੈਨੂੰ ਰੋਟੀ ਅਗਰ ਮੇਰੀ ਰੋਟੀ ਬਚ ਗਈ ਨਾ ਇੰਨਾ ਕੁਝ ਨੋਟਿਸ ਕਰਦੇ ਅੰਕੂ ਵੀ ਛੱਡ ਦੇਣਾ ਬਾਈ ਜੀ ਖਾ ਲੋਗੇ ਤੇ ਮੁਕੇਸ਼ ਤੂੰ ਖਾ ਲੈਣਾ ਮੇਰੀ ਵੀ ਖਾ ਲੈਂਦਾ ਮੈਂ ਪੁੱਤਰ ਤੂੰ ਖਾ ਲੈ ਵੇਸਟ ਨਹੀਂ ਕਰਨੀ ਰੋਟੀ ਤੂੰ ਖਾ ਲੈ ਪਹਿਲਾਂ ਮੈਨੂੰ ਦੱਸ ਮੈਨੂੰ ਸਾਨੂੰ ਕੀੜੇ ਪੇ ਰਹੇ ਜੇ ਮੁਕੇਸ਼ ਖਾ ਲੇਗਾ ਤੇ ਛੂਤ ਦੀ ਬਿਮਾਰੀ ਹੈ ਕਿ ਸਾਡੀ ਰੋਟੀ ਖਾਧੀ ਮੁਕੇਸ਼ ਖਾ ਲੇਗਾ ਤੇ ਉਹਨੂੰ ਕਿਉਂ ਦਿੱਤੀ ਹੈ ਜਿੱਥੇ ਵੀ ਰੋਟੀ ਖਾਧੀ ਹੈ ਕਿ ਮੁਕੇਸ਼ ਨੂੰ ਨਹੀਂ ਪੁੱਛਿਆ ਤੁਹਾਨੂੰ ਪਤਾ ਨਾਲੇ ਮੋਸਟਲੀ ਯਾਰ ਮੈਂ ਤੇ ਮੁਕੇਸ਼ ਭਾਈ ਨਾਲ ਸ਼ਾਇਦ ਮੇਰੇ ਵਲੌਗ ਚ ਹੋਏਗਾ ਮੈਂ ਤੇ ਮੁਕੇਸ਼ ਭਾਈ ਨੇ ਇੱਕ ਹੀ ਪਲੇਟ ਚ ਰੋਟੀ ਖਾਧੀ ਹੈ ਭਰਾਵਾ ਇੱਕ ਵਾਰੀ ਮੇਰੀ ਕਿੰਨੀ ਵਾਰੀ ਜਦ ਆਪਾਂ ਇਧਰ ਉਧਰ ਨੀ ਚੱਲੇ ਸੀ ਸਟਾਰਟ ਕੀਤਾ ਸੀ ਆਪਾਂ ਭਟੂਰੇ ਵੀ ਇੱਕ ਪਲੇਟ ਚ ਖਾਧੇ ਸੀ ਅੱਛਾ ਸਾਰੀ ਗੱਲਾਂ ਛੱਡੋ ਮੈਂ ਡਰਾਈਵਰ ਨਾਲ ਭਟੂਰੇ ਖਾਧੇ ਜਿਹਨੂੰ ਮੈਂ ਕਦੀ ਮਿਲਿਆ ਵੀ ਨਹੀਂ ਬਦਤਮੀਜ਼ ਨਾਲ ਗੱਲ ਪਤਾ ਕਿੱਦਾਂ ਕਰਨ ਡੀ ਮੈਂ ਕਿਹਾ ਪੁੱਤਰ ਜਦੋਂ ਕਿਸੇ ਚੀਜ਼ ਬਾਰੇ ਨਹੀਂ ਪਤਾ ਹੋਣਾ ਹੁੰਦਾ ਨਾ ਤੇ ਨਹੀਂ ਬੋਲਿਆ ਕਰੋ ਕੱਲ ਨੂੰ ਸ਼ਰਮਿੰਦਗੀ ਹੁੰਦੀ ਹੈ ਫਿਰ ਜਦੋਂ ਗਲਤ ਸਾਬਿਤ ਹੋਵੋ ਤੇ ਅਗਰ ਮੈਨੂੰ ਪਤਾ ਕੀ ਆਖਿਆ ਸੁਣੀ ਸਾਰੇ ਬੋਲ ਰਹੇ ਸੀ ਮੈਨੂੰ ਲੱਗਿਆ ਸਹੀ ਕਹਿੰਦੇ ਪਏ ਇਸ ਕਰਕੇ ਮੈਂ ਵੀ ਬੋਲਤਾ ਅਸੀਂ ਕਿਉਂ ਸ਼ਰਮਿੰਦਾ ਹੋਣਾ ਤੇਰੇ ਘਰ ਹੀ ਖਾਣਾ ਨੇ ਮਤਲਬ ਵਰਡ ਉਹਦਾ ਚੈਨਲ ਹੈ ਅਭੀ ਇਹੀ ਯੂਜ਼ਰ ਫਲਾਣਾ ਪੀਰ ਹੋਏਗਾ ਉੱਤੇ ਤੇ ਕੁਕਿੰਗ ਚੈਨਲ ਲਿਖੇਗਾ ਉੱਤੇ ਮੈਨੂੰ ਜਵਾਬ ਦੇ ਇਸ ਵਰਡ ਤੋਂ ਬਾਅਦ ਨਾ ਮੈਨੂੰ ਪਤਾ ਲੱਗ ਗਿਆ ਇਹ ਕਿੰਨੀ ਕੁ ਪੜ੍ਹੀ ਲਿਖੀ ਹੈ ਕਿੰਨੀ ਕਿਨੂੰ ਮੈਨਰਜ਼ ਆ ਮੈਂ ਚੱਕ ਕੇ ਬਲੌਕ ਕਰਤਾ ਮੈਂ ਕਿਹਾ ਇਹੋ ਜਿਹੇ ਡੰਗਰ ਬੰਦਿਆਂ ਨਾਲ ਜਿਨ੍ਹਾਂ ਨੂੰ ਗੱਲ ਕਰਨ ਦੀ ਸੈਂਸ ਨਹੀਂ ਨਾ ਹੈਗੀ ਇਹੋ ਜਿਹੇ ਬੰਦਿਆਂ ਨੂੰ ਬਲੌਕ ਮਾਰੋ ਬੰਦਾ ਪੁੱਛੇ ਆਪਾਂ ਤੁਹਾਨੂੰ ਪੁੱਤਰ ਗਿਆ ਤੇ ਤੁਸੀਂ ਅੱਗੋਂ ਹੀ ਤੂੰ ਤੜਾ ਕਰਦੇ ਹੋ ਮੁਕੇਸ਼ ਕਹਿੰਦੇ ਕਿ ਉਹਨੂੰ ਵਿਚਾਰੇ ਨੂੰ ਤੁਸੀਂ ਕੀ ਸਾਹਮਣੇ ਮੈਂ ਕਿਹਾ ਕੱਲ ਨਾ ਮੁਕੇਸ਼ ਨੂੰ ਪੁੱਛਾਂਗੀ ਮੈਂ ਉਹਨੂੰ ਪੁੱਛ ਲਿਓ ਤੁਸੀਂ ਉਹਨਾਂ ਵਿਚਾਰੇ ਨੇ ਕੀ ਮਾੜਾ ਬਿਹੇਵ ਕਰਨਾ ਤੇ ਅੱਗੇ ਉਹਨੂੰ ਪਤਾ ਮੈਨੂੰ ਕੀ ਰਿਪਲਾਈ ਦਿੱਤਾ ਕਹਿੰਦੇ ਉਹਨੂੰ ਵਿਚਾਰੇ ਨੇ ਹੱਸ ਕੇ ਚੁੱਪ ਹੋਏ ਨਾ ਜਿੱਦਾਂ ਆਪਾਂ ਉਹਨੂੰ ਬੰਨ ਕੇ ਨੀ ਰੱਖੇਦਾ ਕਿ ਨਹੀਂ ਤੂੰ ਸਾਡੇ ਮੁਕੇਸ਼ ਮੈਂ ਕਿਹਾ ਮਿਹਨਤ ਕਰਨ ਵਾਲਾ ਬੰਦਾ ਅਗਰ ਉਹਨੂੰ ਚੰਗਾ ਨਹੀਂ ਲੱਗਿਆ ਜਿੱਥੇ ਮਰਜ਼ੀ ਜਾ ਕੇ ਮਿਹਨਤ ਕਰ ਸਕਦਾ ਬਿਲਕੁਲ ਉਹਨੂੰ ਕੰਮ ਦੀ ਕਮੀ ਨਹੀਂ ਸਾਹਮਣੇ ਉਹਨੂੰ ਕੰਮ ਦੀ ਕਮੀ ਨਹੀਂ ਜੇ ਮੈਨੂੰ ਕੋਈ ਚਾਹੀਦਾ ਹੈ ਤਾਂ ਮੈਨੂੰ ਅੱਗੇ ਬਰਕਤ ਦੀ ਕਮੀ ਨਹੀਂ ਠੀਕ ਹੈ ਇੱਕ ਪਿਆਰ ਹੈ ਇੱਜ਼ਤ ਮਾਨ ਹੈ ਉਹਨੂੰ ਸਾਨੂੰ ਉਹ ਚੰਗਾ ਲੱਗਦਾ ਉਹ ਸਾਡੇ ਨਾਲ ਘੁਲ ਮਿਲ ਗਿਆ ਤਾਂ ਸਾਨੂੰ ਆਪਣਾ ਦਿਲ ਲੱਗਦਾ ਬਿਲਕੁਲ ਬਿਲਕੁਲ ਹੁਣ ਮੈਨੂੰ ਦੱਸੋ ਆਪਾਂ ਜਿੱਥੇ ਕੁੜੀਆਂ ਬੈਠੀ ਦੀਆਂ ਜਾਂ ਰਿਸ਼ਤੇਦਾਰ ਆ ਕੇ ਬੈਠੇ ਦੇ ਆ ਉੱਥੇ ਮੈਂ ਉਹਨਾਂ ਨੂੰ ਕੀ ਆਖਾਂ ਕਿ ਯਾਦ ਵੀ ਆਪਣੇ ਮੰਮੀ ਪਾਪਾ ਨੂੰ ਕਿਹਾ ਤੁਸੀਂ ਸਾਈਡ ਤੇ ਜਾਓ ਮੁਕੇਸ਼ ਨੂੰ ਲਿਆਉਂਦੇ ਤਾਂ ਪਹਿਲਾਂ ਮੁਕੇਸ਼ ਨੂੰ ਰੋਟੀ ਖਵਾਉਣੀ ਇਹ ਗੱਲ ਮੈਂ ਮੇਰੇ ਕੁੜਮ ਬੈਠੇ ਆ ਮੈਂ ਸ਼ਾਇਦ ਆਪਣੇ ਬੱਚਿਆਂ ਤੋਂ ਪਹਿਲਾਂ ਵੀ ਉਹਨਾਂ ਨੂੰ ਪ੍ਰੈਫਰੈਂਸ ਦਵਾਂਗੀ ਕਿਉਂਕਿ ਉਹ ਵੱਡੇ ਆ ਨਾਲੇ ਉਹ ਆਉਂਦੇ ਵੀ ਦੋ ਡੇਢ ਡੇਢ ਦੋ ਦੋ ਸਾਲ ਬਾਅਦ ਆਉਂਦੇ ਆ ਅਗਰ ਉਹ ਰੋਜ਼ ਵੀ ਆਣ ਉਹ ਮੇਰੇ ਕੁੜਮ ਹੈ ਮੇਰੇ ਗੈਸਟ ਹੈ ਠੀਕ ਹੈ ਉੱਥੇ ਮੈਂ ਆਪਣੇ ਬੱਚਿਆਂ ਨੂੰ ਵੀ ਪਿੱਛੇ ਕਰਾਂਗੀ ਮੁਕੇਸ਼ ਦੀ ਗੱਲ ਮੇਰੀ ਦੂਰ ਹੋ ਗਈ ਮੈਂ ਆਪਣੇ ਬੱਚਿਆਂ ਨੂੰ ਵੀ ਪਿੱਛੇ ਕਰਾਂਗੀ ਮੈਨੂੰ ਦੱਸੋ ਤੁਸੀਂ ਲੋਕੀ ਪੂਰੇ ਵਲੌਗ ਵਿੱਚ ਤੁਸੀਂ ਹੋਰ ਕੁਛ ਨੀ ਦੇਖਿਆ ਜਿਹੜੇ ਦੋ ਤਿੰਨ ਜਣੇ ਟੁੱਚੇ ਬੁੱਚੇ ਅੱਗੇ ਫਿਰ ਉਹਦੇ ਥੱਲੇ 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 ਆਂਡੇ ਹਾਂ ਬਿਲਕੁਲ ਸਹੀ ਹਾਂ ਬਿਲਕੁਲ ਸਹੀ ਰੋਟੀ ਨੀ ਪੁੱਛੀ ਮੁਕੇਸ਼ ਪੰਜ ਦਿਨ ਸਾਡਾ ਘੁੰਮ ਕੇ ਭੁੱਖਾ ਆਇਆ
ਬਿਲਕੁਲ ਭੁੱਖ ਆਇਆ, ਨਾ ਹੀ ਰੋਟੀ ਪੁੱਛੀ ਨਾ ਹੀ ਪਾਣੀ ਪੁੱਛਿਆ, ਤੇ ਅਸੀਂ ਵਿਚਾਰੇ ਕੋਲ ਰੱਜ ਕੇ ਰੋਟੀ ਬਣਵਾਈ, ਰਸਤੇ ਰੱਜ ਕੇ ਕੰਮ ਕਰਵਾਇਆ। ਮੇਰੀ ਮਰਜ਼ੀ, ਮੈਂ ਕਰਵਾਉਣਾ, ਮੈਂ ਤਨਖਾਹ ਦੇਣੀ ਇਹਨੂੰ, ਮੈਂ ਕਰਵਾਉਣਾ, ਮੈਂ ਉਹਨੂੰ ਬਹੁਤ ਟੋਰਚਰ ਕਰਨੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰੰਟ ਦੀ ਤਾਰਾਂ ਲਾ ਕੇ ਕਰੰਟ ਲਾਉਣੀ ਆ। ਕਿਆ ਫੇ ਮੁਕੇਸ਼ ਭਾਈ, ਏਦਾਂ ਕਰੋ ਜਿਨ੍ਹਾਂ ਤੁਹਾਡੀ ਜ਼ਿਆਦਾ ਚਿੰਤਾ ਨਾ, ਪਤਾ ਕਰੋ ਤੁਸੀਂ ਜਾਓ ਮਹੀਨਾ ਕੁ ਉਹਨਾਂ ਦੇ ਘਰ, ਉਹ ਕਹਿੰਦੇ ਕਿ ਆਪਾਂ ਆਪਣੇ ਸਰਵੈਂਟ ਨੂੰ ਬਹੁਤ ਚੰਗੀ ਤਰ੍ਹਾਂ ਰੱਖਦੇ ਹਾਂ, ਠੀਕ ਹੈ, ਏਧਰਲੇ ਪਾਸੇ ਉਹਦਾ ਘਰ ਦੇ ਸੋਣਗੇ ਨਾ, ਏਧਰਲੇ ਪਾਸੇ ਆਪਣੀ ਭੈਣ ਸੋਣਗੇ, ਏਧਰ ਭਰਾ ਦੇ ਵਿੱਚ ਤੁਸੀਂ ਸੋਈ ਆਰਾਮ ਨਾਲ। ਮੈਂ ਰਿਪਲਾਈ ਮੈਂ ਬਲੌਕ ਕੀਤਾ ਉਸ ਇਨਸਾਨ ਨੂੰ, ਅਸੀਂ ਤੇਰੇ ਘਰ ਖਾਣਾ ਹੀ ਪਿਆ, ਦੂਰ ਫਿੱਟੇ ਮੂੰਹ ਇਹੋ ਜਿਹੇ ਲੋਕਾਂ ਜਿਨ੍ਹਾਂ ਨੂੰ ਗੱਲ ਕਰਨ, ਮੈਂ ਬੇਟਾ ਬੇਟਾ ਕਰਨ ਡੀ ਆ, ਮੈਨਰਸ ਹੀ ਨਹੀਂ, ਤੇ ਮੈਂ ਜੱਜ ਕਰ ਲਿਆ ਕਿ ਇਹ ਲੱਗਦਾ ਬਿਲਕੁਲ ਗਵਾਰ ਹੈ, ਇਸ ਕਰਕੇ ਇਹਨਾਂ ਸਿਰ ਖਪਾਈ ਦਾ ਫਾਇਦਾ ਨਹੀਂ। ਬਾਕੀ ਜਿਹੜੇ ਹੋਰ ਵੀ ਵਿੱਚ ਮੈਸੇਜ ਕਰਦੇ ਪਏ ਨਾ, ਬਿਲਕੁਲ ਸਹੀ ਮੁਕੇਸ਼ ਭਈਆ, ਐਸਾ ਮੁਕੇਸ਼, ਮੁਕੇਸ਼ ਕੋ ਦੋ ਗੱਲਾਂ ਪੁੱਛ ਲੈ ਕੇ, ਮੁਕੇਸ਼ ਤੇਰੇ ਨਾਲ ਆਪਾਂ ਕਿੱਦਾਂ ਦੇ ਆ, ਸਫਾਈ ਨਹੀਂ ਹੈਗੀ, ਇਹਨੂੰ ਕੰਮ ਦਾ ਘੱਟ ਹੈ ਕੁਛ, ਮੁਕੇਸ਼ ਤੂੰ ਕਿੱਥੇ ਕਿੱਥੇ ਕੰਮ ਕੀਤਾ, ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ, ਮੈਂ ਦੱਸਾਂ ਇੱਕ ਮਿੰਟ, ਮੁਕੇਸ਼ ਭਾਈ ਨੇ ਦੁਬਈ ਵੀ ਕੰਮ ਕੀਤਾ, ਰਿਐਲਿਟੀ ਹੈ ਇਹਨਾਂ ਨੇ ਦੁਬਈ ਵੀ ਕੰਮ ਕੀਤਾ, ਯੋਰ ਨਹੀਂ ਹੁੰਦੀ ਮੰਮੀ, ਸ਼ਿਪ ਸ਼ਿਪ ਭਾਬੀ ਤਿੰਨ ਚਾਰ ਸਾਲ ਭਾਈ ਨੇ ਉੱਚ ਵੀ ਕੰਮ ਕੀਤਾ, ਜਿਹੜੇ ਬੰਦੇ ਨੂੰ ਇੰਨੀ ਵੱਡੀ ਵੱਡੀ ਓਪਰਚੁਨਿਟੀ ਹੈਗੀ ਹੈ, ਉਹ ਫਿਰ ਵੀ ਸਾਡੇ ਨਾਲ ਜੁੜਿਆ ਪਿਆ, ਕਿਉਂਕਿ ਉਹ ਪਿਆਰ ਮੰਨੇ ਦਾ, ਉਹ ਅੱਜ ਹੀ ਛੱਡ ਕੇ ਜਿੱਥੇ ਮਰਜ਼ੀ ਜਾ ਸਕਦੇ ਆ, ਅਗਰ ਉਹਨੂੰ ਕੁਝ ਗਲਤ ਲੱਗੇਗਾ ਨਾ, ਉਹ ਅੱਜ ਕੰਮ ਛੱਡ ਕੇ ਜਾ ਸਕਦਾ, ਅੱਜ ਦੇ ਟਾਈਮ 'ਚ ਨਾ ਕੋਈ ਬੰਦਿਸ਼ ਨਹੀਂ ਹੈਗੀ ਕਿਸੇ ਨੂੰ, ਹਰ ਇਨਸਾਨ ਸੈਲਫ ਡਿਪੈਂਡ ਹੈ, ਹਰ ਇਨਸਾਨ ਆਪਣੀ ਮਰਜ਼ੀ ਦਾ ਕੰਮ ਕਰ ਸਕਦਾ, ਹਰ ਇਨਸਾਨ ਆਪਣੀ ਮਰਜ਼ੀ ਨਾਲ ਖਾ ਸਕਦਾ, ਸੋ ਥੋੜਾ ਜਿਹਾ ਨਾ ਆਪਣੀ ਅਕਲ ਨੂੰ ਹੱਥ ਮਾਰੋ, ਇਹ ਰਿਪਲਾਈ ਸਿਰਫ ਉਹਨਾਂ ਕੁਛ ਦੋ ਦਿਨ ਬੰਦਿਆਂ ਵਾਸਤੇ ਜਿਹੜੇ ਹਾਂ ਹਾਂ ਬਿਲਕੁਲ ਸਹੀ, ਮੈਂ ਕਹਿੰਦੀ ਆ ਮੈਂ ਮੁਕੇਸ਼ ਨੂੰ ਰੋਜ਼ ਮਾਰਨੀ ਕੁੱਟਣੀ ਹੈ, ਦੱਸ ਤੂੰ ਤੁਸੀਂ ਕੀ ਨਾਲ ਤਨਖਾਹ ਦੇਣੀ ਇਹਨੂੰ, ਤਨਖਾਹ ਮੈਂ ਦੇਣੀ, ਕੰਮ ਉਹਨੇ ਮੇਰੇ ਕੋਲ ਕਰਨਾ, ਰੋਟੀ ਉਹਨੂੰ ਮੈਂ ਖਵਾਣੀ, ਖਾਣੀ ਉਹਨੇ, ਤੁਸੀਂ ਐਵੇਂ ਚੌਥੇ ਮਹੱਲੇ ਤਕਲੀਫ ਤੁਹਾਨੂੰ, ਜਿੱਦਾਂ ਕਰੋ ਆਪਾਂ ਨਾ ਮੁਕੇਸ਼ ਭਾਈ ਨੂੰ ਉੱਪਰ ਕਮਰਾ ਇੱਕ ਰੈਂਟ ਤੇ ਦੇ ਦਿੰਦੇ ਆ, ਤੁਹਾਨੂੰ ਨੀ ਚਿੰਤਾ, ਤੁਹਾਨੂੰ ਸਕੈਨਰ ਲਾ ਦੇਣੇ, ਤੁਹਾਨੂੰ ਮਹੀਨੇ ਦਾ ਪੇ ਕਰੀ ਜਾਈਓ, ਆਹੋ ਆਪਾਂ ਅੱਗੇ ਤਨਖਾਹ ਦੇ ਦਾਂਗੇ, ਤੁਹਾਨੂੰ ਆਪਾਂ ਤਨਖਾਹ ਹੀ ਦੇ ਜਾਵਾਂਗੇ, ਪੂਰਾ ਰਾਜਾ ਵਾਂਗੂ ਰੱਖਾਂਗੇ ਮੁਕੇਸ਼ ਭਾਈ ਨੂੰ, ਮੁਕੇਸ਼ ਦੀ ਗੱਲ ਕਰਾਂ ਨਾ, ਉਹ ਇੱਕ ਸੁਲਝਿਆ ਹੋਇਆ ਇਨਸਾਨ ਹੈ, ਠੀਕ ਹੈ, ਔਰ ਮੇਰੀ ਸਭ ਮੈਂ ਸਭ ਤੋਂ ਵੱਡੀ ਗੱਲ ਕਹਿ ਰਹੀ, ਉਹ ਮੇਰੀ ਇੰਨੀ ਰਿਸਪੈਕਟ ਕਰਦਾ ਨਾ, ਅੱਜ ਤੱਕ ਉਹ ਮੇਰੇ ਬਰਾਬਰ ਰੋਕ ਨਹੀਂ ਬੰਦਾ, ਮੈਂ ਜਦੋਂ ਕਵਾਂ ਵੀ ਨਾ ਮੁਕੇਸ਼ ਬੇਟਾ ਇੱਥੇ ਬਹਿ ਮੈਂ ਗੱਲ ਕਰਨੀ, ਉਹ ਤਾਂ ਕਹਿੰਦਾ ਨਹੀਂ ਦੀਦੀ ਇੱਦਾਂ ਬੋਲੋ, ਉਹਦੀ ਨਜ਼ਰਾਂ 'ਚ ਨਾ ਮੇਰੀ ਇੱਕ ਰਿਸਪੈਕਟ ਹੈ, ਉਹ ਕਦੀ ਵੀ ਨਾ ਮੇਰੇ ਬਰਾਬਰ ਨਹੀਂ ਬੈਠਾ, ਔਰ ਮੈਨੂੰ ਪੂਰਾ ਸਵੇਰੇ ਵੀ ਆਉਂਦਾ ਨਾ ਜਾਣ ਲੱਗੇ ਮੇਰੇ ਪੈਰੀ ਹੱਥ ਲੱਗ ਜਾਂਦਾ, ਆ ਕੇ ਵੀ ਪੈਰੀ ਹੱਥ ਲਾਉਂਦਾ, ਮਤਲਬ ਇਹਨੂੰ ਕਹਿੰਦੇ ਰਿਸਪੈਕਟ ਔਰ ਅੱਛੀ ਪਰਵਰਿਸ਼, ਸਮਝ ਲੱਗੀ, ਇਸ ਕਰਕੇ ਅਗਰ ਤੁਹਾਨੂੰ ਸਾਡਾ ਨਹੀਂ ਨਾ, ਬਾਕੀ ਦੂਜੀ ਗੱਲ ਮੇਰੇ ਨਾਲ ਨਾ ਜਿਹੜੇ ਕਮੈਂਟ ਕਰਦੇ ਪਏ ਨਾ, ਇਹ ਮੇਰੇ ਨਾਲ ਉੱਥੇ ਨਹੀਂ ਬੈਠੇ ਦੇ ਜਾ ਕੇ, ਠੀਕ ਹੈ, ਉੱਥੇ ਬੈਠੇ ਜੋ ਦੇਖਣ ਡੇ ਕੀ ਹੋਣ ਡਿਆ ਕੀ ਨਹੀਂ ਹੋਣ ਡਿਆ, ਸਭ ਤੋਂ ਜ਼ਿਆਦਾ ਟੈਨਸ਼ਨ ਨਾ ਮੁਕੇਸ਼ ਨੂੰ ਮੇਰੀ ਕਿ ਦੀਦੀ ਨੇ ਬਿਮਾਰ ਹੋਏ ਨਾ, ਹਰ ਜਗ੍ਹਾ ਤੇ ਮੇਰੇ ਨਾਲ ਨਾਲ ਹੀ ਸਵੇਰੇ ਦੇਖੋ ਬੱਸ ਕਿੰਨੀ ਦੂਰ ਲੱਗੀ ਹੁੰਦੀ, ਉਹਨਾਂ ਨੇ ਸਵੇਰੇ ਉੱਠਣਾ, ਜਦਾਂ ਹੀ ਉੱਠੇ ਉਹਨਾਂ ਨੂੰ ਪਤਾ ਮੰਮੀ ਉੱਠ ਗਏ ਆ, ਉਹ ਬੰਦੇ ਨੇ ਥਾਇਰਾਇਡ ਦੀ ਗੋਲੀਆਂ ਲਿਆ ਕੇ ਇੱਕ ਦਿਨ ਨਹੀਂ ਉਹਨੂੰ ਮਿਸ ਕੀਤਾ ਗਰਮ ਪਾਣੀ ਦੇ ਨਾਲ, ਸਵੇਰੇ ਮੈਂ ਖਾਲੀ ਪੇਟ ਥਾਇਰਾਇਡ ਦੀ ਦਵਾਈ ਖਾਣੀ ਨਾਲ, ਉਸ ਤੋਂ ਬਾਅਦ ਜੋ ਵੀ ਮੈਂ ਕਾਫੀ ਪੀਣੀ, ਉਸ ਤੋਂ ਬਾਅਦ ਦੂਜੀ ਦਵਾਈ ਖਾਣੀ, ਉਹ ਬੱਚੇ ਨੂੰ ਇੰਨੀ ਟੈਨਸ਼ਨ ਸੀ ਨਾ ਕਿ ਦੀਦੀ ਬਾਹਰ ਆਏ ਨੇ, ਦੀਦੀ ਬਿਮਾਰ ਨਾ ਹੋਏ, ਕਿੰਨੀ ਦੂਰ ਬੱਸ ਸਟੈਂਡ ਤੋਂ ਪੈਦਲ ਆਉਂਦਾ ਸੀ ਸਿਰਫ ਮੇਰੀ ਦਵਾਈ ਲੈ ਕੇ, ਰੱਖਣ ਨੂੰ ਕਮਰੇ 'ਚ ਵੀ ਰੱਖਦਾ ਸੀ, ਪਰ ਉਹਨੂੰ ਪਤਾ ਕਿ ਗਰਮ ਪਾਣੀ ਕਰਨਾ, ਗੁੜੀਆ ਛੋਟੀ ਹੈ, ਦੀਦੀ ਹੁਣ ਗੁੜੀਆਂ ਨਾਲ ਬਿਜ਼ੀ ਹੋਣਗੇ, ਮਤਲਬ
ਉਹ ਸਾਡਾ ਪਿਆਰ ਹੈ। ਅਗਰ ਆਉਣ ਵਾਲੇ ਟਾਈਮ 'ਚ ਉਹਨੂੰ ਕਿਤੇ ਅੱਛੀ ਫੈਸਿਲਿਟੀ ਲੱਗੇਗੀ, ਅੱਛੀ ਸੈਲਰੀ ਮਿਲੇਗੀ, ਤੇ ਮੈਨੂੰ ਖੁਦ ਆਖਾਂਗੀ ਬੇਟਾ ਤੂੰ ਜਾ, ਤੇਰੇ ਵੀ ਬੱਚੇ ਹੈ। ਸੋ ਇਸ ਕਰਕੇ ਨਾ ਜ਼ਿਆਦਾ ਗਿਆਨ ਨਾ ਝਾੜੋ, ਜਿਹੜੇ ਦੋ ਤਿੰਨ ਜਣੇ ਟੁੱਚੇ ਪੁੱਚੇ। ਮੈਂ ਆਈਡੀਆ ਵੀ ਨਹੀਂ ਬੋਲ ਸਕਦੀ ਕਿਉਂਕਿ ਆਈਡੀਆ ਵੀ ਇੱਦਾਂ ਦੀ ਬਣਾਈ ਦੀ ਹੈ, ਲੰਬੇ ਲੰਬੇ ਨਾਮ ਬਣਾਏ ਦੇ, ਯੂਜ਼ਰ ਫਲਾਣਾ ਟਮਕਾਣਾ ਯੇ ਵੋ। ਇੱਕ ਨੂੰ ਤਾਂ ਬਲੌਕ ਕਰਤਾ, ਦੂਜੇ ਨੂੰ ਬਲੌਕ ਕਰਨਾ ਹੀ ਪਤਾ ਮੈਂ ਕਿਉਂ ਨੀ ਕੀਤਾ। ਮੈਂ ਕਿਹਾ ਪਹਿਲਾਂ ਰਿਪਲਾਈ ਦੇਣਾ, ਰਿਪਲਾਈ ਸੁਣ ਲੈ ਤੇ ਉਸ ਤੋਂ ਬਾਅਦ ਮੈਂ ਗੱਲ ਕਰਾਂ। ਮੁਕੇਸ਼ ਭਾਈ ਲੱਡੂ ਕਿਵੇਂ ਗਿਰ ਗਿਆ? ਉਹ ਇੱਥੇ ਉੱਤੇ ਚੜੇ ਦਾ ਜੀ, ਇੱਧਰ ਆਇਓ ਬਸ ਸੁਣਿਓ। ਜਦੋਂ ਆਪਾਂ ਪਹਿਲੇ ਦਿਨ ਉੱਥੇ ਪੁੱਜੇ ਮਕਲੋੜਗੰਜ, ਮੈਂ ਤੁਹਾਨੂੰ ਕੀ ਕਿਹਾ ਸੀ, ਮੈਂ ਕਿਹਾ ਮੁਕੇਸ਼ ਭਾਈ ਰਾਤ ਦੀ ਗੱਲ ਹੈ, ਮੈਂ ਕਿਹਾ ਮੁਕੇਸ਼ ਭਾਈ ਤੁਸੀਂ ਨਾ ਕਮਰੇ ਚ ਸੋਣਾ, ਠੀਕ ਹੈ, ਸਾਹਮਣਾ ਕਮਰਾ ਤੁਹਾਡਾ, ਭਾਈ ਨੇ ਤੁਸੀਂ ਸੋਣਾ ਇਕੱਠੇ, ਠੀਕ ਹੈ, ਮੈਂ ਤੁਹਾਡੇ ਲਈ ਕਮਰਾ ਲਿੱਤਾ ਤੁਸੀਂ ਉੱਥੇ ਸੋਣਾ, ਬਾਕੀ ਆਪਣੇ ਆਪਣੇ ਸਾਰੇ ਸੈੱਟ ਹੋ ਗਏ ਆ, ਕੋਈ ਖੁਦ ਨੀ ਆਏ ਨਾ। ਠੀਕ ਹੈ, ਨਹੀਂ ਯਾਰ ਮੈਂ ਡਰਾਈਵਰ ਨਾਲ ਸੋਣਾ, ਬਿਕੋਜ਼ ਮੈਂ ਰਾਤੀ ਲੇਟ ਸੋਣਾ, ਮੈਂ ਆਪਣਾ ਉਹਦਾ ਚਿੱਲ ਵਗੈਰਾ ਕਰਨਾ। ਫਿਰ ਮੁਕੇਸ਼ ਭਾਈ ਆਪਣੀ ਮਰਜ਼ੀ ਨਾਲ ਗਏ, ਆਪਾਂ ਤੈਨੂੰ ਭਾਈ ਤੁਹਾਨੂੰ ਫੋਰਸ ਕੀਤਾ, ਕਿਉਂ ਯਾਰ ਕਿਉਂ ਤੁਸੀਂ ਸਾਡਾ ਕੱਪ ਖਾਂਦੇ ਪਿਓ ਯਾਰ? ਭਾਈ ਇਹ ਤਾਂ ਮਰਜ਼ੀ, ਮੈਂ ਜਿੱਥੇ ਮਰਜ਼ੀ ਸੋਵਾਂ, ਨਹੀਂ ਸਹੀ ਗੱਲ ਆ, ਮੈਂ ਜੋ ਮਰਜ਼ੀ ਖਾਵਾਂ ਨਾ। ਹਾਂ ਮੈਂ ਮੇਰਾ ਮਨ ਕੀਤਾ ਮਿੱਟੀ ਖਾ, ਕੱਲਾ ਮੈਨੂੰ ਉੱਥੇ ਬੋਰ ਹੋ ਰਿਹਾ ਇਹ ਕਮਰੇ 'ਚ, ਮੈਂ ਕਿਹਾ ਨਹੀਂ ਮੈਂ ਉਹਦੇ ਨਾਲ ਜਾਣਾ ਥੋੜਾ ਜਿਹਾ, ਉਹਨੂੰ ਪਰੇਸ਼ਾਨ ਕਰਦਾ, ਮੈਨੂੰ ਕਿੰਨਾ ਪਰੇਸ਼ਾਨ ਕੀਤਾ ਭਾਈ। ਮਤਲਬ ਹਰ ਇਨਸਾਨ ਦੀ ਨਾ ਉਹ ਇਹ ਸਾਹਮਣੇ ਖੜਾ ਹੈ, ਅੱਜ ਤੱਕ ਨਾ ਉਹ ਬੱਚਾ ਕਦੀ ਮੇਰੇ ਬਰਾਬਰ ਨਹੀਂ ਬੈਠਾ, ਉਹ ਇੱਕ ਇੱਜ਼ਤ ਹੈ, ਉਹਦੀ ਰਿਸਪੈਕਟ ਹੈ, ਤੇ ਹੁਣ ਉਹਨੂੰ ਮੇਰੇ ਉਹਨੂੰ ਸ਼ਰਮ ਆਉਂਦੀ ਹੈ। ਸਭ ਤੋਂ ਵੱਡੀ ਗੱਲ ਉਹ ਸਾਡੇ ਮੇਰੇ ਸਾਹਮਣੇ ਅੱਜ ਤੱਕ ਰੋਟੀ ਵੀ ਨਹੀਂ ਖਾਧੀ ਮੇਰੇ ਘਰ ਦੇ ਵਿੱਚ ਨਾ, ਮੈਨੂੰ ਨਹੀਂ ਪਤਾ ਮੁਕੇਸ਼ ਕਦੋਂ ਰੋਟੀ ਖਾਂਦਾ, ਕਿਉਂਕਿ ਸ਼ਰਮਾਂਦਾ ਹੈ, ਉਹਦੀ ਨੇਚਰ ਹੈ, ਸ਼ਾਇਦ ਨੇਚਰ ਦਾ। ਸੋ ਹੱਥ ਜੋੜਨੀ ਆ, ਨਹੀਂ ਚੰਗਾ ਲੱਗਦਾ ਭਰਾਵਾ ਬਲੌਕ ਕਰ ਦੋ, ਇਹ ਫਾਲਤੂ ਟੁੱਚੇ ਬਟੇਰੇ ਵੱਡੇ ਚੱਠੇ ਨਾਲ ਲਿਖ ਕੇ ਭੇਜਿਆ ਕਰੋ, ਸਮਝ ਲੱਗ ਗਈ? ਸੋ ਇਹ ਵਾਲਾ ਬਲੌਗ ਮੈਂ ਇੱਥੇ ਐਂਡ ਕਰਦੀ ਹਾਂ, ਇਹ ਬਲੌਗ ਸਿਰਫ ਉਹਨਾਂ ਕੁੱਤੇ ਬਿੱਲੀਆਂ ਵਾਸਤੇ ਹੀ ਜਿਹੜੇ ਫਾਲਤੂ ਬਕਵਾਸ ਕਰਦੇ ਨੇ। ਤੇ ਲਾਸਟ ਰਿਪਲਾਈ ਆਪ ਤੋਂ ਬਾਅਦ ਆਪਾਂ ਬੋਲ ਲੈਣੇ ਸਿੱਧਾ ਚੈਨਲ ਤੋਂ ਹਾਈਡ, ਫਿਰ ਨਵੀਂ ਆਈਡੀਆ ਬਣਾ ਕੇ ਬੋਲ ਦੇ। ਇੱਕ ਬੰਦਾ ਕਰਤਾ, ਦੂਜੇ ਨੂੰ ਤਾਂ ਨਹੀਂ ਕੀਤਾ ਕਿ ਪਹਿਲਾਂ ਮੈਂ ਰਿਪਲਾਈ ਦੇਣਾ, ਫਿਰ ਹਾਈਡ ਕਰਾਂ, ਪਹਿਲਾਂ ਕੁਝ ਸੁਣ ਲੈਣ ਆਪਾਂ, ਕਿਉਂਕਿ ਮੈਂ ਗੰਦ ਨਹੀਂ ਰੱਖਣਾ ਚਾਹੁੰਦੀ ਆਪਣੇ। ਓਕੇ ਮੈਮ, ਸੋ ਗਾਇਜ਼ ਬਾਏ ਬਾਏ, ਟੇਕ ਕੇਅਰ, ਲਵ ਯੂ, ਨੈਕਸਟ ਵਲੌਗ ਬਣਾਉਣ ਲੱਗਾ, ਮਿਲਦੇ ਹਾਂ।